हाँ जी, सत श्री अकाल जी सारिआं नूं। मैं तुहाडा अपना जशन देसी एनीमल वर्ल्ड च तुहाडा बहुत बहुत स्वागत है जी। आ जिहड़े सरपंच साहब तुसी देख रहे हो, अज आपां इहनां दे पिंड जा रहे हां जी। पिंड रामपुर है जी, तो जिला जलंधर आ, नकोदर दे लागे पिंड आ। तो इन्हां ने 27 साल सरपंची की है जी। तो आज मिलते हैं जी। जी सत श्री अकाल भाई। सत श्री अकाल वीर जी। भाई जी अपना नाम की है जी? मेरा नाम मनजीत सिंह है। ठीक है जी। भाई पिंड केड़ा अपना? अपना है पिंड रामपुर वीर नूरमहल कोल है, तो अपना जलंधर डिस्ट्रिक्ट पैंदा है। ठीक है। भाई तुहानू शौक जिहड़ा घोड़ियां दा कदों तो पिया भाई? ये अपने वीरे जमानदरू ही कह लो साढ़े, तो जिदा बापू जी ने सन 92 च घोड़ी लिया सी पहली, तो उदो तो अपने घर इदा ही चलता बस रीति रिवाज। ठीक है जी। ये भाजी तुम फ्रेंड है? हाँ जी हाँ जी, साढ़े बैठे ही है। ठीक है जी। तो अपना भरा है जी साजिद खान, मैं तो हासा आ गया है। ये थ्रू आप भाजी हुणां नूं मिले हाँ, तो भाजी हुणां दा सुभाव बहुत वधिया आ। तो बाकी वीडियो पूरी देखियो, स्किप ना करो, तो लाइक शेयर कमेंट भी कर दिया करो मेरे भरा, उन्हें हौसला जहा हो जाता बंदे नूं। भाजी अपने जेडे उदा अपना काम कारोबार की है भाजी? बेसिकली आपां दा डेयरी फार्म आ, तो उदा मतलब खेतीबाड़ी भी हैगी आ। ठीक है भाजी। तो मैं उसका फिलहाल हुण सुपरवाइजर आ, लाइक ईकॉम एक्सप्रेस कंपनी के सुपरवाइजर काम कर रहे हैं। ठीक है। तो बट नाल फिर हूँ जिदा घोड़ियां का भी काम चलता है अपना, जिदा व्यापार। ठीक है ठीक है। तो भाजी टाइम निकल जाता तुहानू काम के नाल नाल इन्हां दी कै टाइम कढ लैंदे कि नहीं? टाइम तो भी कढ़ना पैंदा है, ये तो हूँ जिदा उन्हां दा मोह हुंदा आप ही खिंच लिया बंदे नूं। इस जिदा कई तो बंदे कह दे जिहड़ा बंदे सिर्फ व्यापार लाइन च पैंदे आ जां उदा मतलब सिर्फ जिन्हां नाल किता नहीं किते तौर ते काम करदे आ उन्हां नूं टाइम कढ़ना पैंदा। जिन्हां नूं शौक हुंदा आ उन्हां दा मन ऑटोमैटिकली इन्हां नूं लै आउंदा, खिंच लिया अपने वल। हुण शाम जदों भी काम तो काम कार तो आईदा आ, तो सब तो पहला जानवर च गेड़ा मारी दा, इन्हां नाल सारा ध्यान देईदा आ, तो इन्हां दा मूँह अपने आप बंदे नूं खिंच लिया, टाइम अपने आप निकल जाता फिर। ठीक है ठीक है। तो भाजी हुण किन्ने के जानवर रखे आपां? इस टाइम अपने कोल वीरे दो घोड़ियां वड्डियां ने। ठीक है। तो एक घोड़ा है वड्डा स्टैलियन, तो मगर तीन बच्चे आ, छे टोटल बच्चे अपने कोल इस टाइम। ठीक है जी। तो बाकी घोड़ियां तो अलावा होर किहड़े जानवर रखे आपां? घोड़े अपने कोल वीरे इस टाइम कबूतर भी है, बतकां भी है, तो टर्की आ। ठीक है। तो दैन फिर अपने को डॉग्स है, सत्त डॉग्स है इस टाइम मेरे को। ठीक है। तो बाकी बॉल्द भी रखे हुए शौक ना सरदार जी ने। ठीक है जी। तो बाकी हले तो जानवर बहुत घटा दिते गए, क्योंकि वड्डा वीरा चल गया न्यूजीलैंड। ठीक है। उन्होंने गए हो गया 4-5 साल गए हो गया। ठीक है। उन्होंने ना कमलजीत सिंह विदेशा। ठीक है। तो फापा बीजी न्यूजीलैंड पी आर होने वाले आ। ठीक है। तो उन्होंने जाने बाद फिर काम कार जिदा बंद पता है कि जिन्ने हाथ बंद ज्यादा हो उन्ने हाथ बनाने के काम होंगे, इस करके थोड़ा असं काम घटा दिता सर। ठीक है। तो फिर हूँ जिन्ने के जानवर है उन्हें हौली हौली सामने। हाँ जी भाजी, आ जिहड़े तुसीं मुर्गे रखे आ किहड़ी नसल दे आ? इहनूं असील कहिंदे आ वीरे। ठीक है जी। तो ये बस शौक तौर पर रखे हुए आ, पहलियां दे विच अपने तुरे आउंदे आ घर विच, इह अपने घर दी होम ब्रीड आ इह। ठीक है ठीक है। ते आपां शौक तौर पर पाले हुए आ, अपने कोल हुणे आ कई करीब 20-25 जानवर हुणे आ। ठीक है जी। बाकी ये भाजी हुणां ने कहा है ये डॉग अर्जेंटीनो फीमेल आ जी, ये पुरानी फीमेल आ। तो आ जिहड़ा आ इस फीमेल का बच्चा आ जी, तो इहदा हैड हुड बहुत भारा, तो इहदे पंजे का सैज भी बहुत भारा आ, मतलब वधिया हैवी बोन आ। तो हजे लिस्सा होया भाजी कहिंदे गर्मियां दा करके। तो आ डॉग अर्जेंटीनो तो ग्रे हॉन्ट आ, तो आ ग्रे हॉन्ट का बच्चा आ जी शिकारी कुत्ते का। तो आ फीमेल आ जी गोल्डन रिटीवर, तो ये मैं परसनली बहुत पसंद आई, तो वधिया जानवर रखे भाजी हुणां ने। तो गां हाँ जी भाजी, इस घोड़ी की डिटेल दो जी। ये वीरे मारवाड़ी है, चंबी नीली चंबी घोड़ी है, अपने को करीबन इनू 3-4 साल हो गए हैं। ठीक है जी। तो अव्वल तो ज़्यादा ही हो गए हैं, तो ये पिछे बच्ची आई सी, एक गब्बन आई सी। ठीक है। अपनी वो जी परले पासे घोड़ी खड़ी है, वो एदी बच्ची है जी। अच्छा जी। हाँ जी। वो परले बन्ने वाली? हाँ जी हाँ जी। ठीक है जी। अच्छा जी, आ एदी बच्ची है जी? हाँ जी हाँ जी हाँ जी हाँ जी। ठीक है जी। ये किन्ने चिर दी होगी? ये करीबन 3-3.5 साल दी होगी जी। ठीक है जी। तो एदी ब्लड लाइन की है जां अननोन है? ये फिलहाल वीरे अननोन है, ये ब्लड लाइन है जी अननोन है। ठीक है। अपने को पहले घोड़ी पिछों भराई भराई आई सी,
ਠੀਕ ਹੈ ਜੀ। ਤੇ ਇੱਥੇ ਆ ਕੇ ਸੂਈ ਸੀ ਆਪਣੇ ਕੋਲ। ਠੀਕ ਹੈ ਜੀ। ਤੇ ਆ ਇਹਦੀ ਬੱਚੀ ਆ ਜੀ? ਹਾਂਜੀ, ਇਹ ਆਪਣੇ ਕੋਲ ਦੂਜਾ ਰਿਜ਼ਲਟ ਹੈ ਵੀਰੇ ਇਹਦਾ, ਸ਼ੇਰੇ ਦਾ। ਠੀਕ ਹੈ ਜੀ। ਤੇ ਇਹ ਹੁਣ ਕੁਛ ਮਹੀਨੇ ਦੇ ਕਰੀਬ ਹੋ ਚੱਲੀ ਹੈ। ਠੀਕ ਹੈ ਜੀ। ਹਾਂਜੀ, ਤੇ ਇਹ ਤੇ ਆ ਗਿਆ ਆਪਣਾ ਮੇਨ ਸਟਾਲੀਅਨ, ਹੈ ਨਾ? ਹਾਂਜੀ, ਇਹ ਆਪਣਾ ਸਟਾਲੀਅਨ ਹੈ ਸ਼ੇਰਾ। ਠੀਕ ਹੈ ਜੀ। ਇਹ ਫੌਜੀ ਦਾ ਬੱਚਾ ਹੈ। ਠੀਕ ਹੈ ਜੀ। ਤੇ ਮਾਂ ਵੀ ਇਹਦੀ ਮਾਝੂ ਬਲੱਡ ਲਾਈਨ ਦੇ ਵਿੱਚੋਂ ਹੀ ਸੀ। ਠੀਕ ਹੈ ਜੀ। ਡਾਇਰੈਕਟ? ਹਾਂਜੀ ਹਾਂਜੀ, ਮਾਂ ਵੀ ਵੱਡੇ ਘੋੜੇ ਦੀ ਧੀ ਸੀ। ਠੀਕ ਹੈ। ਪੇ ਵੀ ਸੀ, ਉਹ ਵੀ ਵੱਡੇ ਨੀਲੇ ਘੋੜੇ ਦਾ ਬੱਚਾ ਸੀਗਾ। ਠੀਕ ਹੈ ਜੀ। ਤੇ ਕੱਦ ਇਹਦਾ ਕਿੰਨਾ ਭਲਾ? ਕੱਦ ਵੀਰੇ ਆਪਾਂ ਕੋਈ ਦਾਵਾ ਨਹੀਂ ਕਰਦੇ ਹੈਗੇ, ਆਪਾਂ 66-67 ਕਹੀਦਾ ਆ। ਠੀਕ ਹੈ। ਤੇ ਕਦੇ ਮਿਣਿਆ ਨਹੀਂ ਆ। ਠੀਕ ਹੈ। ਜਾਂ ਫਿਰ ਕਦੇ ਮਿਣਤੀ ਜਾਂ ਆਪਾਂ ਚੱਕਰਾਂ 'ਚ ਪੈਂਦੇ ਨੇਗੇ, ਆਪਾਂ ਨੂੰ ਹਾਈਟ ਮੈਟਰ ਨਹੀਂ ਕਰਦੀ ਇਹਦੀ। ਠੀਕ ਹੈ ਜੀ। ਤੁਹਾਨੂੰ ਕਰੈਕਟਰਿਸਟਿਕ ਸੀਗੇ ਵੀ ਇਹਦੇ ਵਧੀਆ ਆ ਤੇ ਤਾਂ ਲੈ ਆਂਦਾ ਜੀ? ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ ਜੀ। ਤੇ ਉਹਦਾ ਤੋਰੇ ਤਾਰੇ ਦਾ ਕਿੱਦਾਂ? ਇਹ ਰੇਵੀਆ ਚਾਲ ਆਪਾਂ ਪਵਾਈ ਹੋਈ ਸੀਗੀ ਪਹਿਲਾਂ, ਤੇ ਰੇਵੀਆ ਚਾਲ 'ਚ ਬਹੁਤ ਵਧੀਆ ਸਪੀਡ, 35-36 ਦੀ ਸਪੀਡ ਤਾਂ ਹਾਸੇ ਕਰ ਜਾਂਦਾ, 40 ਦੇ ਕਰੀਬ ਵੀ ਪਹੁੰਚ ਜਾਂਦਾ ਸੀਗਾ। ਠੀਕ ਹੈ ਜੀ। ਤੇ ਬਟ ਫਿਰ ਸਾਨੂੰ ਸਾਡੇ ਜਿਹੜੇ ਫਰੈਂਡ ਸਰਕਲ 'ਚ ਵਿੱਚ ਸੀਗੇ ਉਹਨਾਂ ਨੇ ਮਨਾ ਕੀਤਾ ਕਿ ਇਹਨੂੰ ਰੇਵੀਆ ਨਾ ਤੋਰੋ। ਠੀਕ ਹੈ ਜੀ। ਤੇ ਇਹਨੂੰ ਸਟੈਲੀਅਨ ਰੱਖੋ ਕਿਉਂਕਿ ਇਹਦੀ ਬਲੱਡ ਲਾਈਨ ਪਿੱਛੋਂ ਬਹੁਤ ਸਾਫ਼ ਅਤੇ ਬਹੁਤ ਵਧੀਆ ਬਲੱਡ ਲਾਈਨ 'ਚੋਂ ਆ ਰਿਹਾ ਆ, ਅਤੇ ਇਹਦੀ ਹੁਣ ਤੁਸੀਂ ਬੱਚੇ ਲਓ ਅਤੇ ਬੱਚੇ ਇਹਦੇ ਪੰਜਾਬ 'ਚ ਹੋਰ ਹੋਣ ਤਾਂ ਵਧੀਆ ਗੱਲ ਹੈ। ਠੀਕ ਹੈ ਜੀ। ਅਤੇ ਭਾਅ ਜੀ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਘੋੜਾ ਸੀਗਾ ਉਹ ਵੀ ਇਸ ਕਲਰ ਦਾ ਸੀਗਾ, ਨੀਲਾ? ਬਿਲਕੁਲ, ਗੁਰੂ ਮਹਾਰਾਜ ਦਾ ਘੋੜੇ ਦਾ ਨਾਂ ਅਲਮੋਲ ਸੀ। ਠੀਕ ਹੈ। ਅਤੇ ਉਹ ਵੀ ਨੀਲਿਆਂ 'ਚ ਉਹੀ ਆਉਂਦਾ ਸੀਗਾ, ਨੀਲੇ ਨੀਲੇ ਰੰਗ ਦੇ ਘੋੜਿਆਂ ਦੇ ਵਿੱਚ ਉਹੀ ਆਉਂਦਾ ਸੀਗਾ। ਅਤੇ ਅੱਜ ਵੀ ਤੁਸੀਂ ਦੇਖ ਲਓ ਉੱਥੇ ਹਜ਼ੂਰ ਸਾਹਿਬ ਦੇ ਵਿੱਚ ਜਿੰਨੇ ਵੀ ਸਟੇਬਲ ਵਿੱਚ ਘੋੜੇ ਆ ਲਗਭਗ ਮੋਸਟਲੀ ਨੀਲੇ ਹੀ ਆ, ਕਿਉਂਕਿ ਗੁਰੂ ਸਾਹਿਬ ਨੀਲੇ ਰੰਗ ਦੀ ਸਵਾਰੀ ਨੂੰ ਬਹੁਤ ਪਸੰਦ ਕਰਦੇ ਸੀ। ਠੀਕ ਹੈ ਜੀ। ਇਹ ਭਾਅ ਜੀ ਤੁਸੀਂ ਆ ਬਲਦਾਂ ਦਾ ਵੀ ਸ਼ੌਂਕ ਰੱਖਦੇ ਆ ਜੀ? ਹਾਂਜੀ, ਇਹ ਬਾਪੂ ਜੀ ਨੇ ਸ਼ੌਂਕ ਸੀ ਬਹੁਤ ਪਹਿਲਾਂ ਦਾ, ਆਪਾਂ ਪਹਿਲਾਂ ਹਲਟਾਂ ਦੀ ਦੌੜ 'ਤੇ ਵੀ ਛੱਡੀ ਦੇ ਆਉਂਦੇ ਸੀਗੇ ਇਹ। ਠੀਕ ਹੈ ਜੀ। ਅਤੇ ਹੁਣ ਬਸ ਇੱਦਾਂ ਸ਼ੌਂਕੀਆ ਤੌਰ 'ਤੇ ਆਪਣੇ ਕੋਲ ਲੇਕਰ ਹੈਗਾ ਬੱਚਾ। ਠੀਕ ਹੈ ਜੀ। ਭਾਅ ਜੀ ਉੱਦਾਂ ਬਲਦਾ ਦਾ ਸ਼ੌਂਕ ਅੱਗੇ ਨਾਲੋਂ ਖਤਮ ਨਹੀਂ ਹੋ ਗਿਆ, ਬਹੁਤ ਘੱਟ ਗਿਆ ਨਾ ਅੱਗੇ ਨਾਲੋਂ? ਹਾਂਜੀ, ਇਹ ਥੋੜ੍ਹਾ ਜਿੱਦਾਂ ਇੱਕ ਹਾਈ ਰਿਸਕ ਗੇਮ ਬਣ ਗਈ ਹੈ ਥੋੜ੍ਹੀ ਜਿਹੀ, ਜਿੱਦਾਂ ਕੁਛ ਜਿੱਦਾਂ ਇਹਦੇ ਵਿੱਚ ਇਨਵੋਲਵਮੈਂਟ ਹੋ ਗਈ ਥੋੜ੍ਹੀ ਨਸ਼ੇ ਦੀ। ਠੀਕ ਹੈ ਜੀ। ਅਤੇ ਹੈ ਨਾ, ਉਹਦੇ ਕਰਕੇ ਲੋਕਾਂ ਨੂੰ ਇੰਟਰਸਟ ਵੀ ਘੱਟ ਗਿਆ, ਕਿਉਂਕਿ ਜਿਹੜੇ ਨੈਚੁਰਲ ਚੀਜ਼ ਨੈਚੁਰਲ ਹੁੰਦੀ ਆ। ਹਾਂਜੀ ਹਾਂਜੀ। ਅਤੇ ਇੱਕ ਇਹਨਾਂ ਦੀ ਕੀਮਤ ਬਹੁਤ ਜ਼ਿਆਦਾ ਸਟ੍ਰਾਈਕ ਕਰਦੀ ਆ, ਇੱਕਦਮ ਦਿਨ 'ਚ ਲੱਖਾਂ ਦੇ ਦਿਨ 'ਚ ਰਾਤ ਨੂੰ ਕੱਖਾਂ ਦੇ ਹੋ ਜਾਂਦੇ ਹੁੰਦੇ। ਅੱਛਾ ਜੀ। ਇਸ ਕਰਕੇ ਫਿਰ ਰਿਸਕ ਫੈਕਟਰ ਹੋਣ ਕਰਕੇ ਜਿਹਨਾਂ ਦੀ ਜੇਬ 'ਚ ਚਾਰ ਮਾਇਆ ਹੈਗੀ ਆ, ਚਾਰ ਪੈਸੇ ਹੈਗੇ, ਉਹੀ ਫਿਰ ਇਹਨਾਂ ਦੇ ਇਨਵੈਸਟ ਕਰਨ ਦੀ ਸੋਚਦੇ ਆ। ਠੀਕ ਹੈ ਜੀ। ਅਤੇ ਇਹ ਭਾਅ ਜੀ ਸ਼ਿਕਾਰੀ ਕੁੱਤਿਆਂ ਦਾ ਵੀ ਸ਼ੌਂਕ ਰੱਖਦੇ ਤੁਸੀਂ? ਹਾਂਜੀ ਹਾਂਜੀ, ਫਾਦਰ ਸਾਹਿਬ ਨੂੰ ਵੀ ਪਹਿਲਾਂ ਤੋਂ ਇਹਨਾਂ ਦਾ ਸ਼ੌਂਕ ਸੀਗਾ। ਠੀਕ ਹੈ ਜੀ। ਆਪਣੇ ਘਰ 'ਚ ਲਾਜ਼ਮੀ ਇੱਕ ਨਾ ਇੱਕ ਸ਼ਿਕਾਰੀ ਕੁੱਤੇ ਦਾ ਜ਼ਰੂਰ ਹੁੰਦਾ ਸੀ। ਠੀਕ ਹੈ ਜੀ। ਅਤੇ ਪਹਿਲਾਂ ਤੋਂ ਹੀ ਆਪਣੇ ਘਰ ਸ਼ਿਕਾਰੀ ਕੁੱਤੇ ਹੁੰਦੇ ਆ, ਅਤੇ ਹੁਣ ਆਪਣੇ ਕੋਲ ਇਸ ਟਾਈਮ 3 ਨੇ। ਠੀਕ ਹੈ ਜੀ। ਇਹਦੇ ਅਤੇ ਇੱਕ ਤਾਂ ਪਹਿਲਾਂ ਤੁਸੀਂ ਦੇਖ ਲਿਆ, ਅਤੇ ਦੂਜਾ ਹੈਗਾ ਇਹ ਫੀਮੇਲ ਆ। ਠੀਕ ਹੈ ਜੀ। ਅਤੇ ਆਹ ਤੀਜੀ ਹੈਗਾ ਆ, ਇਹ ਵੀ ਇਹ ਵੀ ਮੇਲ ਆ, ਇਹ ਹੋ ਗਿਆ 1.5 ਸਾਲ ਦੇ ਕਰੀਬ ਹੋ ਚੱਲਾ। ਠੀਕ ਹੈ ਜੀ। ਹਾਂਜੀ। ਅਤੇ ਇਹ ਭਾਅ ਜੀ ਆਪਸ 'ਚ ਲੜਦੇ ਨਹੀਂ ਗੇ? ਨਹੀਂ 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 ਨਹੀਂ, ਇਹ ਲੜਦੇ ਨਹੀਂ ਹੁੰਦੇ, ਇਹਨਾਂ ਨੂੰ ਆਪਾਂ ਰੱਖੀ ਤਾਂ ਉਸ ਹਿਸਾਬ ਨਾਲ ਟੈਂਪਰਾਮੈਂਟ ਸੈੱਟ ਕਰਨਾ ਪੈਂਦਾ ਕੁੱਤਿਆਂ ਦਾ। ਆਪਾਂ ਇਕੱਠੇ ਰੱਖੀ ਜਾਂ ਰਲਾ ਮਿਲਾ ਕੇ ਰੱਖੀ ਦੇ, ਆਪਸ ਇਹਨਾਂ ਨੂੰ ਬਹਿਸਬਾਜ਼ੀ ਕੁਛ ਨਹੀਂ ਹੁੰਦੀ ਹੈਗੀ। ਠੀਕ ਹੈ ਜੀ। ਉੱਦਾਂ ਮੈਂ ਦੇਖਿਆ ਸੁਣਿਆ ਆਪਸ 'ਚ ਵੀ ਇਹ ਲੜ ਪੈਂਦੇ ਆ, ਜਿਹੜੇ ਸ਼ਿਕਾਰੀ ਕੁੱਤੇ ਹੁੰਦੇ ਨਾ ਆਪਸ 'ਚ ਬਹੁਤ ਲੜਦੇ ਆ। ਉਹ ਤਾਂ ਜਦੋਂ ਆਪਾਂ ਤਿਆਰੀ ਕਰਨੀ ਆ, ਜਦੋਂ ਉਹਨਾਂ ਦੀ ਮਿਹਨਤ ਹੋਣੀ ਆ, ਉਹਦੇ ਵਿੱਚ ਇੱਦਾਂ ਹੁੰਦਾ ਆ ਕਿ ਕੁੱਤਿਆਂ ਨੂੰ ਆਪਸ 'ਚ ਹੰਕਾਰ ਜਿੱਦਾਂ ਹੁੰਦਾ ਨਾ, ਦੋ ਮੇਲ ਇੱਕ ਥਾਂ ਇਕੱਠੇ ਹੋਣ ਤਾਂ ਉਹਨਾਂ ਨੂੰ ਆਪਣੇ ਆਪ ਨੂੰ ਹੰਕਾਰ ਹੁੰਦਾ ਆ ਵੀ ਆਪਣੀ ਪੋਜੀਸ਼ਨ ਲਈ ਉਹ ਲੜਦੇ ਹੁੰਦੇ ਆ। ਜਦੋਂ ਇਹਨਾਂ ਦੀ ਆਪਣੇ ਆਪ 'ਚ ਪੋਜੀਸ਼ਨ ਸੈੱਟ ਹੋ ਜਾਂਦੀ ਕਿ ਅਲਫਾ ਕੌਣ ਆ ਅਤੇ ਜਿਹੜਾ ਸੁਪਰੈਸਰ ਕੌਣ ਆ, ਅਤੇ ਉਹਨਾਂ ਦਾ ਫਿਰ ਇਹਨਾਂ ਦੀ ਸੈਟਲਮੈਂਟ ਹੋ ਜਾਂਦੀ ਹੁੰਦੀ ਹੈ। ਫਿਰ ਜਿਹੜਾ ਥੋੜ੍ਹਾ ਨੀਵੇਂ ਥਾਂ ਰਹਿੰਦਾ ਹੁੰਦਾ ਉਹਨੂੰ ਫਿਰ ਦੂਜੇ ਨੂੰ ਤੰਗ ਨਹੀਂ ਕਰਦਾ ਹੁੰਦਾ। ਠੀਕ ਹੈ ਜੀ। ਭਾਅ ਜੀ ਇਹਦਾ ਕੰਨ ਬੜਾ ਸੋਹਣਾ ਯਾਰ, ਕੁੰਡੀਦਾਰ ਜਾ। ਹਾਂਜੀ ਹਾਂਜੀ, ਇਹਦੀ ਮਾਂ ਦੇ ਕੰਨ ਨਹੀਂ ਜੁੜਦੇ ਹੈਗੇ, ਉਹ ਖੁੱਲ੍ਹੇ ਕੰਨਾਂ ਤੋਂ ਆ, ਪਰ ਪੇ ਦੇ ਵੀ ਨਾਲ ਉੱਪਰਲੇ ਸਿਰੇ ਜੁੜਦੇ ਆ, ਪਰ ਇਹਦੇ ਕੰਨ ਅੱਗੇ ਅਤੇ ਪਿੱਛੇ ਦੋਨੇ ਪਾਸੇ ਜੁੜਦੇ ਆ, ਕਿਉਂਕਿ ਇਹ ਪਿੱਛੇ ਬਰੀਡ ਦੇ ਵਿੱਚ ਪਿਓਰ ਚਲ ਜਾਂਦੀ ਹੁੰਦੀ ਆ। ਠੀਕ ਹੈ। ਅਤੇ ਇਹਦੇ ਬੱਚੇ ਜਿੰਨੇ ਵੀ ਆਪਣੇ ਆਏ ਆ ਸਾਰਿਆਂ ਦੇ ਕੰਨਾਂ ਦੇ ਬਹੁਤ ਸੁਨੱਖੇ ਆਏ ਆ। ਠੀਕ। ਭੋਰੀਆਂ ਹੁੰਦੀਆਂ ਘੋੜਿਆਂ ਦੀਆਂ, ਤੁਸੀਂ ਇਹਨਾਂ 'ਤੇ ਬਿਲੀਵ ਕਰਦੇ ਕਿ ਨਹੀਂ? ਵੇਖੋ ਜੀ, ਰੱਬ ਦਾ ਜੀ ਆ, ਜੋ ਰੱਬ ਨੇ ਉਹਦੇ ਵਿੱਚ ਚੰਗਾ ਲਾਇਆ, ਮਤਲਬ ਜੋ ਉਹਨੂੰ ਚੰਗਾ ਲੱਗਾ ਉਹਨੇ ਲਾ ਦਿੱਤਾ, ਅਤੇ ਇਹਦੇ ਵਿੱਚ ਕੋਈ ਵਹਿਮ ਭਰਮ ਦੀ ਕੋਈ ਗੱਲ ਨਹੀਂ ਹੁੰਦੀ, ਨਾ ਅਸੀਂ ਬਿਲੀਵ ਕਰਦੇ ਹਾਂ ਇਹਦੇ ਵਿੱਚ। ਠੀਕ ਹੈ। ਠੀਕ ਹੈ ਜੀ।
ਇਹ ਜਿਹੜੇ ਪਿੱਛੋਂ ਬਣਾਏ ਹੋਏ ਆ ਨਾ ਵਹਿਮ ਭਰਮ ਜਿਹੜੇ ਵੀ ਬਣਾਏ ਹੋਏ ਆ ਕਿ ਚੰਗੀ ਹੁੰਦੀ ਆ ਮਾੜੀ ਹੁੰਦੀ ਆ ਵਪਾਰੀਆਂ ਦੀ ਹੁੰਦੀ ਆ, ਜਦੋਂ ਵਪਾਰੀਆਂ ਦਾ ਲੈਣੀ ਹੁੰਦੀ ਆ ਤੇ ਉਹ ਉਹਨਾਂ ਨੂੰ ਮਾੜਾ ਕਹਿ ਦਿੰਦੇ ਆ, ਜਦੋਂ ਉਹਨਾਂ ਨੇ ਵੇਚਣੀ ਹੁੰਦੀ ਆ ਉਹਨੂੰ ਚੰਗਾ ਬਣਾ ਦਿੰਦੇ ਆ। ਠੀਕ ਹੈ ਜੀ। ਤੇ ਇਹਦੇ ਵਿੱਚ ਸਾਡੇ ਲਈ ਕਿਉਂਕਿ ਅਸੀਂ ਇਹ ਵਪਾਰ ਲੈਣ 'ਚ ਬਹੁਤਾ ਨਹੀਂ ਕੰਮ ਕਰਦੇ ਹੈਗੇ, ਠੀਕ ਹੈ ਕਿ ਨਹੀਂ, ਸਾਡੇ ਕੋਲ ਜਿਹੜੇ ਜਾਨਵਰ ਹੁੰਦੇ ਆਪਾਂ ਸੇਲ ਪਰਚੇਜ ਕਰੀ ਦੀ, ਪਰ ਆਪਾਂ ਇਹਦੇ ਵਿੱਚ ਕੋਈ ਇੱਦਾਂ ਲੁਕੋ ਜਾਂ ਕੁਛ ਕਰਨ ਵਾਲਾ ਕੰਮ ਨਹੀਂ ਰੱਖੀਦਾ ਹੁੰਦਾ ਕਿ ਹਾਂ ਵੀ ਇਹ ਚੀਜ਼ ਚੰਗੀ ਹੈ ਜਾਂ ਮਾੜੀ ਹੈ, ਕਿਉਂਕਿ ਰੱਬ ਦਾ ਜੀ ਕੋਈ ਵੀ ਬਣਾਇਆ ਹੋਇਆ, ਜੇ ਹੁਣ ਆਪਣੇ ਘਰ ਕੋਈ ਬੱਚਾ ਅਪੰਗ ਜਾਂ ਕੁਛ ਪੈਦਾ ਹੋ ਜਾਂਦਾ, ਆਪਾਂ ਨੂੰ ਘੜੋ ਤਾਂ ਨਹੀਂ ਕੱਢ ਦੀਦਾ ਜਾਂ ਆਪਾਂ ਨੂੰ ਨਿਰਾਦਰ ਤਾਂ ਨਹੀਂ ਕਰੀਦਾ ਉਹਦਾ, ਤੇ ਜੋ ਵੀ ਰੱਬ ਨੇ ਬਣਾਇਆ ਉਹ ਵਧੀਆ ਚੀਜ਼ ਬਣਾਈ ਹੋਈ ਆ। ਆਪੋ ਆਪੋ ਰੀਆਂ ਮੈਟਰ ਕਰਦੀਆਂ ਸੀ ਪੁਰਾਣੇ ਸਮਿਆਂ ਵਿੱਚ, ਜਦੋਂ ਕੋਈ ਹਾਰਸ ਰਾਈਡਿੰਗ ਜ਼ਿਆਦਾ ਹੁੰਦੀ, ਜਦੋਂ ਜੰਗਾਂ ਵਗੈਰਾ 'ਚ ਜਾਂਦੇ ਹੁੰਦੇ ਸੀ, ਤਾਂ ਜਿਹਨਾਂ ਦੀ ਭੌਰੀ ਉੱਪਰ ਹੁੰਦੀ ਸੀ ਅੱਖਾਂ ਦੇ ਉੱਪਰ, ਜਿੱਦਾਂ ਰਾਜਸਥਾਨੀ ਜਿੱਦਾਂ ਮੰਨਦੇ ਆ, ਜਿਹਨਾਂ ਦੀ ਭੌਰੀ ਅੱਖਾਂ ਤੋਂ ਉੱਪਰ ਹੁੰਦੀ ਸੀ ਉਹਦਾ ਪਸੀਨਾ ਉੱਪਰ ਇਕੱਠਾ ਹੋਣ ਲੱਗ ਪੈਂਦਾ ਸੀ ਅਤੇ ਉਹ ਅੱਖਾਂ 'ਚ ਪੈਂਦਾ ਸੀ। ਅੱਛਾ ਜੀ। ਤੇ ਜਿਹੜੇ ਰਾਜਸਥਾਨੀ ਜਵੀਰ ਆ ਉਹ ਜ਼ਿਆਦਾ ਭੌਰੀ ਅੱਖਾਂ ਤੋਂ ਥੱਲੇ ਪਸੰਦ ਕਰਦੇ, ਕਿਉਂਕਿ ਉਹਨਾਂ ਪਸੀਨਾ ਸਾਰਾ ਥੱਲੇ ਇਕੱਠਾ ਹੋ ਜਾਂਦਾ। ਠੀਕ ਹੈ ਜੀ। ਇਹ ਚੀਜ਼ ਜਿਹੜੀ ਹੁੰਦੀ ਆ ਸਾਇੰਟੀਫਿਕ ਚੀਜ਼ ਦੇ ਪ੍ਰੂਫ ਹੋਈ ਆ ਕਿ ਜਦੋਂ ਭੌਰੀ ਥੱਲੇ ਹੁੰਦੀ ਆ ਉਹ ਅੱਖਾਂ ਤੋਂ ਪਸੀਨਾ ਜਿਹੜਾ ਥੱਲੇ ਆ ਜਾਂਦਾ ਅਤੇ ਉਹ ਅੱਖਾਂ ਦੇ ਵਿੱਚ ਨਹੀਂ ਪੈਂਦਾ ਰਾਈਡ ਕਰਦੇ ਸਮੇਂ। ਇਹਦਾ ਹੋਰ ਕੋਈ ਵੀ ਇੱਦਾਂ ਦਾ ਹੈ ਨਹੀਂ ਗਾ ਕਿ ਹਾਂ ਵੀ ਇਹ ਚੀਜ਼ ਚੰਗੀ ਹੈ ਜਾਂ ਮਾੜੀ ਹੈ, ਚੰਗੀ ਮਾੜੀ ਨਹੀਂ ਹੁੰਦੀ, ਬਸ ਇਹ ਹੁੰਦਾ ਮੈਟਰ ਕਰਦਾ ਕਿ ਤੁਹਾਨੂੰ ਜਿਹੜੀ ਚੀਜ਼ ਪਸੰਦ ਆ ਕਿਹੜੀ ਚੀਜ਼ ਨਹੀਂ ਪਸੰਦ ਹੈਗੀ। ਠੀਕ ਹੈ ਜੀ। ਅਤੇ ਸਾਡੇ ਨਾਲ ਗੱਲਬਾਤ ਕਰਨ ਲਈ ਭਾਅ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕੋਈ ਗੱਲ ਨਹੀਂ ਬਿਲ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਘਰ ਆਉਣ ਲਈ, ਅਤੇ ਕੋਈ ਗੱਲ ਨਹੀਂ, ਮੋਸਟ ਵੈਲਕਮ ਆ ਤੁਹਾਨੂੰ, ਅਤੇ ਨੈਕਸਟ ਟਾਈਮ ਜਦੋਂ ਤੁਹਾਨੂੰ ਜ਼ਰਾ ਤਿਲ ਤਿਲ ਕਰੇ ਜਦੋਂ ਮਰਜ਼ੀ ਆ ਸਕਦੇ, ਕੋਈ ਗੱਲ ਨਹੀਂ। ਠੀਕ ਹੈ। ਬਾਕੀ ਮਿੱਤਰੋ ਘੋੜੇ ਦਾ ਤੋਰਾ ਬਹੁਤ ਵਧੀਆ ਆ, ਅਤੇ ਮੱਝੂ ਕੀ ਲੈਣ ਦਾ ਘੋੜਾ ਆ, ਅਤੇ 67 ਇੰਚ ਕੱਦ ਆ ਇਹਦਾ। ਮਨਜੀਤ ਭਾਅ ਜੀ ਦਾ ਮੈਂ ਨੰਬਰ ਸਕਰੀਨ 'ਤੇ ਪਾ ਦੂੰਗਾ, ਅਤੇ ਬਾਕੀ ਯਾਰ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਇੰਨੇ ਕੁ ਨਾਲ ਹੀ ਬੰਦੇ ਦਾ ਹੌਸਲਾ ਵੱਧ ਜਾਂਦਾ ਜੀ, ਗਾਂਹ ਤੋਂ ਵਧੀਆ ਵੀਡੀਓ ਬਣਾਉਂਦਾ ਫਿਰ। ਧੰਨਵਾਦ ਜੀ।